जो इन्हें मैंने आके दसिया वा इन्हें कहा जी भाई जी वेखो जी वड्डा कुत्ता जड़ा अपना जड़ा ये खुला से स्टैला के पिंजरे च वड़िया वा तो स्टैला जी मार के तेन पई हुई थी बड़े चावे थैले जी पा के लिया है सानू ही पता कि इन्हें थैले जी पा के असू किसी पास करके आना है एक मेरा दुख जड़ा वा वह भी थोड़े नाल साड़ी खुशी है वह भी थोड़े नाल जे साडा शौक है तो भी थोड़े नाल दी दोस्तों तो लगा सी ताला जनाब तो कुछ शिट जी है बहर उतर गई है तो बाकी जी जनाब शिट अस्सलाम वालेकुम की हाल है सब दोस्तों ने जनाब सब तो पहले मिलो जनाब दुल्ला फ्रॉम छोटा माना अक्सर थले कमेंट आना हों कल वीडियो वेख के इन्होंने कहा जी मम्मी अजाना सलान भाई ने मिल के आना जनाब असं जनाब हमी पहुंचे ही हैं आ देख लो इन्हें कोई इन्नी इट मंगाई असी ये साढ़े ना मुहब्बत नहीं करते है ना ये करते ना इन्होंने मालक मैं तुम्हें की कह के इट अंदर लानी है इदा ही कह के आए ना हाँ तू नहीं है मैं कह के आया भाई ने मैं क्या रेटन तो लाइनी है दोस्तों रेट जनाब आ गई हाँ हूँ अगे कि लैके आए हम भला 500 है ना 500 अपनी हले हो रही है वह भी हम अंदर ही लानी है इतें ही है मैं फिर आने जाने मारूंगा हम फिर हाँ बस बैठे अस इतें ही है फिर तो दोस्तों इट आ गई जनाब तो इंशाला तला रात मिस्त्री को एस्टीमेट भी लवा लिया तो इस जगह के उत्ते आप दोबारा लगे जनाब काम शुरू करा मैं क्या हाँ जरा बाड़ा इतों रिमूव करके तो इतने जनाब इन लगे चीते का केज बना जिस तरह तुम पिछली वीडियो दस जनाब कि चीता आप हूँ नहीं देना चीता आप रख लेना है तो उन्हें वास्ते जनाब इट आई है इंशाला कल मिस्त्री लग भजो भजो दोस्तों गुड न्यूज जनाब अजे पहुंचने सारी गुड न्यूज कितने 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 है कितने दौड़ो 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 माशाल्लाह जी ओ माशाल्लाह जी ओ तेरी मां नु खुली हुई है किन्ने देते तीन ओ मैंने एक हुण दिता ने है ना बाहर हां बहुत थले कुछ ऐब छाओ इंदे यार कपड़े कपड़े ना लो जी दोस्तों बंटू को जी भरूसी कराई थी पिछले सी वीडियो ची देखी होनी है तो यह देखो बच्चे दे रही है जी लाइव तुम मुनाजर दिखा रहे हैं खैर हो गया हुण शाम जी को साफ कपड़ा नहीं पिया छोटा की गल कोई साफ कपड़ा लिया बच्चे माड़ा साफ कर लिए करी आप यार वेखो तेरा हुण पैदा होया ना बच्चो जदों भी बच्चा पैदा आवे खोल के ना मसा ना मुँह उंगल चुंगल या कोई कपड़ा दे चुंग रहा ना इन्हें इन्हें फिफरे फिफरे जड़े ना करी खोल जाने एक दवा दे सक कर रहा पूरा एक तूरी है जी हूँ दी इन्हें एक कतूरा दो कतूरिया बिस्मिल्ला फड़ के रखी दी तेरा घुट के ऐदा डुक कट के डुकों को घुट देना ताकि जेडे किल कुल होंगे ना थाना के निकल जाएंगे ठीक है डुक घुट के दुध आ गया बच्चे फड़ के ला दें उत्ते फटे फड़ के रखी तेरा ਉਧਰੋਂ ਦੀ ਇੱਟ ਲਵਾਈ ਆਫੋ ਹੀ ਲੱਸਿਆ ਗਿਆ ਭਾਈ ਭਜੋ ਭਜੋ ਕੀ ਤੁਸੀਂ ਇੱਥੇ ਸੀਗੇ ਕਿ ਆ ਕੇ ਵੇਖਿਆ ਜੀ बहरा लेके अपना जो असद ने आके मैं बहार दस भाई जी अगे आए भी नहीं इटा लवा के बहार उधरों नस गए जी दोस्तों वेखो जनाब जो अपना कल वड्डा मेल धर्म वीडियो विखाया असं यकीन करो हले पहुंचे ही हैं मैं तो अब्दुल्ला गेट से अं इटा लवाइया इटा रक्षा फिर आ गया
ਅਸੀਂ ਫੌਰੀ ਭੱਜ ਕੇ ਨਾਲ ਵਾਲੀ ਹਵੇਲੀ ਚੱਲ ਗਏ ਜਿੱਥੇ ਰਸ਼ੀਅਨ ਨੇ ਬੱਚੇ ਦਿੱਤੇ ਸੀਗੇ। ਜਦੋਂ ਉਧਰੋਂ ਆ ਕੇ ਵਾਪਸ ਵੇਖਿਆ ਵਾ ਤੇ ਅਸਦ ਆਇਆ ਵਾ, ਅਸਦ ਨੇ ਆ ਕੇ ਭਾਈ ਆਵਾਜ਼ ਦਿੱਤੀ। ਅਸੀਂ ਤਾਂ ਅੱਗੇ, ਮੈਂ ਤਾਂ ਕਿਸੇ ਡੋਗ ਨੂੰ ਆ ਕੇ ਝਾਤੀ ਤੱਕ ਨਹੀਂ ਮਾਰੀ, ਵੇਖਿਆ ਤੱਕ ਨਹੀਂ ਹੈਗਾ। ਅਤੇ ਜਦੋਂ ਇੱਥੇ ਆ ਕੇ ਜਨਾਬੇ ਵਾਲੇ ਅਸੀਂ ਪਹੁੰਚੇ ਹਾਂ ਅਤੇ ਆ ਕੇ ਵੇਖਿਆ ਅਤੇ ਔਰ ਅਰਸਲਾਨ ਭਾਈ ਮੈਂ ਕੀ ਹੋਇਆ, ਵੱਡਾ ਕੁੱਤਾ ਮਰ ਗਿਆ, ਆਪਣੇ ਉਤਲੇ ਹੋਸ਼ ਉੱਤੇ ਅਤੇ ਥੱਲੇ ਵਾਲੇ ਥੱਲੇ ਰਹਿ ਗਏ। ਉਹ ਯਾਰ ਇੰਨਾ ਬਿਹਤਰ ਹੋ ਰਿਹਾ ਸੀਗਾ, ਇੰਨਾ ਬਿਹਤਰ ਹੋ ਰਿਹਾ ਸੀਗਾ, ਤੁਸੀਂ ਯਕੀਨ ਨਹੀਂ ਕਰਨਾ। ਮੈਂ ਜਿੰਨੇ ਬੰਦੇ ਨੇ ਪੈਸੇ ਮੰਗੇ ਸੀ ਨਾ, ਇੱਕ 500 ਰੁਪਈਆ ਵੀ ਨਹੀਂ ਛਡਾਇਆ ਅਤੇ ਨਾ ਉਹਨੇ ਛੱਡਿਆ। ਜੇ ਮੈਂ ਮੂੰਹ ਮੰਗੇ ਪੈਸੇ ਦੇ ਕੇ ਰੋਕੀ ਮਰਨ ਤੋਂ ਬਾਅਦ ਕੁੱਤਾ ਲੈ ਕੇ ਆਇਆ ਸੀ। ਅਤੇ ਮੈਨੂੰ ਪਤਾ ਜਿੰਨਾ ਮੇਰਾ ਨੁਕਸਾਨ ਹੋਇਆ ਜਾਂ ਜਿੰਨਾ ਮੇਰਾ ਸ਼ੌਕ ਦੇ ਵਿੱਚ ਮੈਨੂੰ ਲੋਸ ਹੋਇਆ ਨਾ, ਪੈਸੇ ਨਹੀਂ ਮੈਂ ਗੱਲ ਨਹੀਂ ਕਦੀ ਵੀ ਕਰਦਾ, ਪੈਸੇ ਤਾਂ ਰੱਬ ਬਹੁਤ ਦੇਣੇ ਵਾਲਾ, ਮਤਲਬ ਸ਼ੌਕ ਦੇ ਵਿੱਚ। ਅਬਦੁੱਲਾ ਉਰੇ ਆ ਜ਼ਰਾ, ਆਹ ਵੇਖ ਲਓ ਜੈਨੂਇਨ ਆ ਭਾਈ ਤੁਹਾਡੇ ਨਾਲ ਮੇਰੇ ਆਇਆ, ਅਸੀਂ ਆਏ ਹਾਂ। ਅਬਦੁੱਲਾ ਜਦੋਂ ਆਏ ਕਿਹਨੇ ਖਬਰ ਦਿੱਤੀ ਆਪਾਂ ਨੂੰ ਆ ਕੇ? ਜਨਾਬ ਅਸਦ ਭਾਈ ਨੇ ਸਾਨੂੰ ਦੱਸਿਆ ਆ ਅਤੇ ਜਿਹੜਾ ਸਟਾਲਾ ਨੇ ਕਤਲ ਕਰ ਦਿੱਤਾ, ਉਹਦਾ ਬਹੁਤ ਹੀ ਭੈੜੀ ਹਾਲਤ 'ਚ ਉਹਨੂੰ ਛੱਡਿਆ। ਅਤੇ ਜਦੋਂ ਸਾਡੀ ਤਾਂ ਪੂਰੀ ਕੋਸ਼ਿਸ਼ ਹੁੰਦੀ ਆ, ਪਰ ਚਲੋ ਜੋ ਸੀ ਹੁਣ ਹੋ ਗਿਆ, ਜੋ ਹੁਣ ਤੇਰੇ ਸਾਹਮਣੇ ਇੱਟ ਲਵਾ ਰਹੇ ਇਸੇ ਕਰਕੇ ਕਿ ਮੈਂ ਕਿਹਾ ਇੱਥੇ ਬਣਾਉਂਦੇ ਹਾਂ ਇਹਨਾਂ ਦਾ ਹੁਣ ਜਿਹੜਾ ਕੰਮ ਰਹਿੰਦਾ ਵਾ, ਦਰਵਾਜ਼ੇ ਦਰਵੂਜ਼ੇ ਲਾ ਕੇ ਚਲੋ ਕੰਪਲੀਟ ਕਰਦੇ ਹਾਂ, ਬਹਰਹਾਲ ਜੋ ਮੇਰੇ ਰੱਬ ਨੂੰ ਮਨਜ਼ੂਰ ਸੀ ਕੀ ਕਰ ਸਕਦੇ ਹਾਂ ਯਾਰ। ਇਹ ਜਾਨਵਰ ਨੇ ਇੰਨੀ ਕੁ ਤਕਲੀਫ ਬਰਦਾਸ਼ਤ ਕੀਤੀ, ਇਹਨੂੰ ਪਾਰਵੋ ਹੋ ਗਿਆ, ਸੈੱਟ ਹੋ ਗਿਆ, ਬਿਲਕੁਲ ਖਾਣ ਪੀਣ ਸਹੀ ਲੱਗ ਪਿਆ, ਐਕਟਿਵ ਹੋਣਾ ਸ਼ੁਰੂ ਹੋ ਗਿਆ, ਅਤੇ ਖੁੱਲ੍ਹਾ ਇਸ ਕਰਕੇ ਛੱਡ ਦੀਦਾ ਸੀਗਾ ਇੱਥੇ ਕਿ ਚੱਲ ਯਾਰ ਆਪਣਾ ਨਾ ਤੁਰ ਫਿਰ ਲੈਂਦਾ ਵਾ। ਬੱਲਾ ਆਲਮ ਉਹਨਾਂ ਨੇ ਆ ਬਾੜਾ ਨਹੀਂ ਬੰਦ ਕੀਤਾ, ਕਿਉਂਕਿ ਉਧਰਲਾ ਏਰੀਆ ਉਧਰਲਾ ਹੋ ਜਾਂਦਾ, ਇੱਧਰਲਾ ਏਰੀਆ ਇੱਧਰ ਹੋ ਜਾਂਦਾ ਹੈਗਾ। ਉਹ ਕਹਿੰਦਾ ਬਾੜਾ ਭਾਈ ਮੈਂ ਕੱਲ੍ਹ ਵੀ ਨਹੀਂ ਬੰਦ ਕੀਤਾ, ਇਹ ਆਉਂਦਾ ਹੀ ਨਹੀਂ ਸੀ ਕਿਸੇ ਦੇ ਖੁੱਡੇ 'ਚ, ਇਹ ਕਿੱਦਾਂ ਚਲਾ ਗਿਆ ਸਾਡੇ ਸਮਝੋ ਬਾਹਰ ਆ। ਹੁਣ ਜੇ ਮੈਂ ਐਂਡੇ ਗੱਲ ਕਰਾਂ ਕਿ ਇਹਦੀ ਮੌਤ ਹੀ ਜਿਹੜੀ ਇਹਨੂੰ ਲੈ ਗਈ ਆ, ਅਤੇ ਉਹਨਾਂ ਤੋਂ ਵੀ ਅਸੀਂ ਇਨਕਾਰ ਨਹੀਂ ਕਰ ਸਕਦੇ, ਕਿਉਂਕਿ ਅਸੀਂ ਮੁਸਲਮਾਨ ਹਾਂ ਅਤੇ ਸਾਡਾ ਅਕੀਦਾ ਆ, ਸਾਡਾ ਇਮਾਨ ਆ ਕਿ ਮੌਤ ਜਿਹੜੀ ਇਹ ਬਰ ਹੱਕ ਆ, ਠੀਕ ਆ। ਅਤੇ ਮੇਰਾ ਦਿਲ ਨਹੀਂ ਸੀ ਕਰਦਾ ਹੈਗਾ ਕਿ ਮੈਂ ਇਹ ਤੁਹਾਨੂੰ ਵਿਖਾਵਾਂ ਜਾਂ ਕਰਾਂ, ਕਿ ਮੈਂ ਕਿਹਾ ਦੋਸਤਾਂ ਨੇ ਕਹਿਣਾ ਪਤਾ ਨਹੀਂ ਯਾਰ ਇਹਦੇ ਨਾਲ ਹੀ ਹੁੰਦਾ ਆ, ਅੱਗੇ ਮੇਰਾ ਬਹੁਤ ਨੁਕਸਾਨ ਹੋਇਆ, ਮੈਂ ਇਸ ਕਰਕੇ ਵੀਡੀਓ ਨਹੀਂ ਲਾਉਂਦਾ ਹੁੰਦਾ। ਮਗਰ ਹੁਣ ਮੈਨੂੰ ਅਬਦੁੱਲਾ ਭਾਈ ਨੇ ਕਿਹਾ ਕਿ ਨਹੀਂ ਅਰਸਲਾਨ ਭਾਈ ਚਲੋ ਜਿਹੜਾ ਹੋ ਗਿਆ ਹੋ ਗਿਆ, ਅਸੀਂ ਤੁਹਾਡੇ ਸ਼ੌਕੀਨ ਦੋਸਤ ਹੈਗੇ ਹਾਂ, ਤੁਹਾਡੀਆਂ ਵੀਡੀਓ ਵੇਖੀ ਦੀਆਂ ਨੇ, ਅਤੇ ਜੇ ਸ਼ੌਕੀਨਾਂ ਨੂੰ ਮਾਲੂਮਾਤ ਤਾਂ ਕਹਿੰਦਾ ਮਿਲਣੀ ਚਾਹੀਦੀ ਹੈ, ਇਹਨਾਂ ਦੇ ਕਹਿਣ 'ਤੇ ਜਨਾਬ ਮੈਂ ਤੁਹਾਨੂੰ ਵੀਡੀਓ ਬਣਾ ਕੇ ਦੇਣੀ। ਮੈਂ ਇਹਨਾਂ ਨੇ ਕਿਹਾ ਮੈਂ ਕਹਿੰਦਾ ਚੱਕੋ ਅਤੇ ਚੱਕ ਕੇ ਤੈਨੂੰ ਚੱਕੇ ਨੂੰ ਬਾਹਰ ਛੱਡ ਕੇ ਆਈਏ, ਉਹਨੂੰ ਪਏ ਦੇ ਨੂੰ ਇਹਨਾਂ ਵੇਖੋ ਕਿੰਨੀ ਅਜ਼ੀਅਤ ਦੇ ਨਾਲ ਉਹ ਜਾਨਵਰ ਇੱਥੇ ਇਹਨੇ ਮਾਰਿਆ। ਦਬੜ ਜਾ ਕਹਿੰਦੇ ਉਹ ਜਸ ਲੈ ਤੋ, ਮੈਂ ਇਹਨੂੰ ਪਹਿਲੇ ਵੀ ਇਸ ਨੂੰ ਸਮਝਾਇਆ ਸੀਗਾ, ਮੈਂ ਕਿਹਾ ਸਰ ਇਹ ਨਹੀਂ ਸੋਚਣਾ ਕਿ ਇਹ ਮਾੜੀ ਆ, ਲੱਸੀ ਆ, ਐਂਜਵਾਲ ਚੁੱਪ ਰਹਿੰਦੀ ਆ, ਮੈਂ ਕਿਹਾ ਪੂਰੀ ਚੜੇਲ ਆ, ਇਹਦੇ ਕਾਗਜ਼ਾਂ 'ਚ ਮਾਫ਼ੀ ਹੈ ਨਹੀਂ। ਅੱਜ ਕੁੱਤਾ ਅੰਦਰ ਵੜਿਆ, ਕੁੱਤੇ ਨੇ ਇਹਨੂੰ ਮਸਤੀ ਕੀਤੀ ਹੋਣੀ ਆ, ਮਤਲਬ ਜਿੱਦਾਂ ਕੁੱਤੀਆਂ ਦੇ ਨਾਲ ਕਰਦੇ ਆ, ਇਹਨੇ ਭਾਈ ਫੜਿਆ ਮਧੋਲਿਆ, ਉਹ 'ਚ ਤਾਂ ਇੰਨੀ ਜਾਨ ਹੀ ਨਹੀਂ ਸੀ ਹੈਗੀ, ਇਹਨੇ ਮਾਰ ਕੇ ਛੱਡਿਆ। ਇਹਨਾਂ ਨੇ ਪਹਿਲੇ ਵੀ ਇੱਕ ਗੋਲੀ ਕੁੱਤਾ ਮਾਰਿਆ ਹੋਇਆ, ਇਹਨੇ ਪੁਸ਼ਪਾ ਵੀ ਮੇਰੀ ਜਿਹੜੀ ਗੁਰਟੇਰ ਕੁੱਤੀ ਸੀ, ਉਹਨੂੰ ਵੀ ਇਹਨੇ ਇੱਦਾਂ ਹੀ ਮਾਰਿਆ ਸੀਗਾ। ਇਹ ਤੁਹਾਡੇ ਸਾਹਮਣੇ ਜਨਾਬ ਇੱਥੇ ਪਿਆ ਜੇ, ਇੱਧਰ ਆ ਸਦ ਥੱਲਾ ਕਰਨਾ ਉਰੇ ਇੱਕ ਮਿੰਟ। ਬੜਿਆਂ ਚਾਵਾਂ ਦੇ ਨਾਲ ਥੱਲੇ 'ਚ ਪਾ ਕੇ ਲਿਆਂਦਾ ਹੈਗਾ, ਸਾਨੂੰ ਹੀ ਪਤਾ ਕਿ ਇਹਨੂੰ ਥੱਲੇ 'ਚ ਪਾ ਕੇ ਅਸੀਂ ਇਹਨੂੰ ਕਿਸੇ ਪਾਸੇ ਕਰਕੇ ਆਉਣਾ ਹੈ। ਚੱਕ ਬੋਰਾ ਨੰਬਰ ਬਾਹਰ ਆ ਕੇ ਜਾ ਕੇ ਉਹ ਤਾਂ ਜੋ ਹੋਣਾ ਸੀ ਹੋ ਗਿਆ, ਇਹਨੂੰ ਵੇਖ ਲਈ ਇੱਕ ਵਾਰੀ ਉਹਦਾ ਤੇ ਆ ਦੇ ਮਾਸ ਫਾਟ ਗਿਆ ਇਹਦਾ ਵੀ। ਇਹਦੇ ਕਾਗਜ਼ਾਂ 'ਚ ਨਾ ਮਾਫ਼ੀ ਨਹੀਂ ਹੈਗੀ ਕਿਸੇ ਨੂੰ, ਯਕੀਨ ਕਰੋ। ਦੁੱਖ ਜਿੰਨਾ ਮੈਨੂੰ ਉਹਨਾਂ ਦੁੱਖ ਡੁੱਗਣਾ ਅਬਦੁੱਲਾ ਨੂੰ ਆ, ਕਿਉਂਕਿ ਇਹ ਵੀ ਇੱਕ ਬੜਾ ਅੱਛਾ ਸ਼ੌਕੀਨ ਆ, ਅਤੇ ਕੀ ਕਰ ਸਕਦੇ ਹਾਂ। ਹਲੇ ਅਗਲੇ ਤਾਂ ਚਾਹ ਵਾਸਤੇ ਇੰਨੇ ਜਗ੍ਹਾ ਬਣਾ ਰਹੇ ਹਾਂ, ਅਤੇ ਪਿਛਲੇ ਜਦੋਂ ਨੁਕਸਾਨ ਹੁੰਦੇ ਆ ਅਤੇ ਬੰਦੇ ਦਾ ਦਿਲ ਜਿਹੜਾ ਉਹ ਅਸੀਂ ਕਹਿ ਲਓ ਕਿ ਖਤਮ ਹੀ ਹੋ ਜਾਂਦਾ ਹੈਗਾ, ਬੰਦ ਕਰਦੇ ਨਾ ਨਹੀਂ ਜਨਾਬ। ਸਾਨੂੰ ਐਡੀ ਵੱਡੀ ਬੁਰੀ ਖਬਰ ਦੇ ਨਾਲ ਜਨਾਬ ਜਿਹੜਾ ਸਾਨੂੰ ਇਹਦਾ ਸਾਹਮਣਾ ਕਰਨਾ ਪਿਆ, ਅਤੇ ਜਾਨਵਰ ਲੱਭ ਜਾਂਦੇ ਨੇ, ਪੈਸਾ ਹੋਵੇ ਹਰ ਸ਼ਾ ਲੱਭ ਜਾਂਦੀ ਆ। ਕਿਸੇ ਜਾਨਵਰ ਤੁਸੀਂ ਜਦੋਂ ਸ਼ੌਕ ਨਾਲ ਲੈ ਕੇ ਆਉਂਦੇ ਹੋ ਨਾ, ਆਪਣੇ ਚਾਵਾਂ ਨਾਲ, ਲਾਡਾਂ ਨਾਲ, ਪਿਆਰ ਨਾਲ, ਉਹ ਸ਼ੈਵਾਂ ਨਹੀਂ ਤੁਹਾਨੂੰ ਲੱਭਦੀਆਂ। ਜਾਨਵਰ ਚੰਗੇ ਮੁਕਦਰਾਂ ਨਾਲ ਹੀ ਲੱਭਦੇ ਆ, ਪੈਸੇ ਨਾਲ ਨਹੀਂ ਲੱਭਦੇ, ਕਿਉਂਕਿ ਜਾਨਵਰ ਦਾ ਅੱਛਾ ਹੋਣਾ ਜਾਂ ਉਹਦੇ ਵਿੱਚ ਖੂਬੀਆਂ ਹੋਣਾ ਜਾਂ ਤੁਹਾਡੇ ਨਾਲ ਅੱਛਾ ਹੋਣਾ, ਠੀਕ ਹੈ। ਅਤੇ ਆਹ ਵੇਖੋ ਹੁਣ ਉਹਦੇ ਚੀਤੇ ਦੇ ਵਾਸਤੇ ਜਨਾਬ ਵਾਲੀ ਸਾਰਾ ਕੁਛ ਕਰ ਰਹੇ ਹਾਂ, ਖੜ੍ਹੇ ਪੈਰ 1000 ਇੱਟ ਲਈ ਆ, ਠੀਕ ਹੈ, ਫਿਰ ਛੱਤ ਲੈ ਕੇ ਆਉਣੀ ਆ, ਮਿਸਤਰੀ ਨੂੰ ਪੈਸੇ ਦੇਣੇ ਆ, ਸਾਰਾ ਕੰਮ ਕਰਾਉਣਾ, ਕਿੱਥੋਂ ਕਰਨਾ, ਜੇਬਾਂ ਹੀ ਲਾਉਣਾ ਨਾ, ਕਿਉਂ ਲਾਉਣਾ ਕਿ ਚਲੋ ਯਾਰ ਕੋਈ ਸ਼ੌਕ ਵੱਧ ਜਾਏਗਾ, ਕੋਈ ਚਲੋ ਚਾਰ ਸਾਡਾ ਆਪਣਾ ਕੀ ਕਹਿੰਦੇ ਆ ਚੰਦ ਲੱਗ ਜਾਣਗੇ ਸਾਡੇ ਸ਼ੌਕ ਨੂੰ ਵੀ, ਕੋਈ ਚਲੋ ਅਗਾਂਹ ਸਾਡੀ ਅੱਛੀ ਬਰੀਡਿੰਗ ਹੋ ਜਾਏਗੀ, ਹੋਰ ਨਹੀਂ ਕੋਈ, ਚਲੋ ਦੋ ਚਾਰ ਬੰਦੇ ਸਾਡੇ ਰਾਜ਼ੀ ਹੋ ਜਾਣਗੇ, ਲੋਕਾਂ ਨੂੰ ਪਤਾ ਚੱਲ ਜਾਏਗਾ ਕਿ ਜਨਾਬ ਇਹਨਾਂ ਨੇ ਕੋਈ ਅੱਛਾ ਜਾਨਵਰ ਆਉਂਦੇ ਬੱਚੇ ਨੇ, ਸਿਰਫ ਇੰਨੀ ਕੁ ਕੋਸ਼ਿਸ਼ ਆ। ਅਤੇ ਜਦੋਂ ਕੋਈ ਇੰਜ ਦੇ ਮਾਮਲਾਤ ਹੋ ਜਾਂਦੇ ਆ ਅਤੇ ਬੰਦੇ ਦਾ ਰਿਹੜਾ ਰਹਿੰਦਾ ਖੁੰਦਾ, ਦਿਲ ਦਾ ਵੀ ਟੁੱਟ ਜਾਂਦਾ। ਮੈਂ ਚੀਜ਼ਾਂ ਬਹੁਤ ਬਰਦਾਸ਼ਤ ਕੀਤੀਆਂ, ਇੱਕ ਦਫਾ ਦਿਲ ਬਰਦਾਸ਼ਤ ਹੋ ਕੇ ਛੱਡ ਵੀ ਦਿੱਤਾ ਵਾ, ਚੈਨਲ ਵੀ ਛੱਡ ਦਿੱਤਾ, ਤੁਸੀਂ ਪਿਛਲੇ ਇੱਕ ਦੋ ਮਹੀਨੇ 'ਚ ਵੇਖੋ ਜਦੋਂ ਰੋਕੀ ਮਰਿਆ, ਮੈਂ ਵੀਡੀਓ ਲਾਉਣੀਆਂ ਵੀ ਛੱਡ ਦਿੱਤੀਆਂ ਸੀਗੀਆਂ, ਬਰਾ ਲੈ ਕੇ ਹੁਣ ਮੇਰਾ ਦਿਲ ਨਹੀਂ ਕਰਦਾ, ਹੁਣ ਮੈਂ ਕਿਹਾ ਮੇਰਾ ਦੁੱਖ ਜਿਹੜਾ ਵਾ ਉਹ ਵੀ ਤੁਹਾਡੇ ਨਾਲ ਆ, ਅਤੇ ਸਾਡੀ ਖੁਸ਼ੀ ਆ ਉਹ ਵੀ ਤੁਹਾਡੇ ਨਾਲ ਆ,
ਤੇ ਜੇ ਸਾਡਾ ਸ਼ੌਕ ਆ ਤਾਂ ਉਹ ਵੀ ਤੁਹਾਡੇ ਨਾਲ ਜੇ ਕੋਈ ਸ਼ਾਇਰ ਲਵਾਂਗੇ ਉਹ ਵੀ ਤੁਹਾਡੇ ਮਸ਼ਵਰੇ ਨਾਲ ਜੇ ਕੋਈ ਸ਼ਾਇਰ ਸਾਡੇ ਕੋਲ ਆਏਗੀ ਉਹ ਵੀ ਤੁਹਾਨੂੰ ਦਿਖਾਵਾਂਗੇ ਤੇ ਜੇ ਕੋਈ ਸ਼ਾਇਰ ਸਾਨੂੰ ਛੱਡ ਕੇ ਜਾਏਗੀ ਤਾਂ ਉਹ ਵੀ ਅਸੀਂ ਇਨਸ਼ਾਅੱਲਾ ਤੁਹਾਨੂੰ ਦਿਖਾਵਾਂਗੇ ਕਿਉਂ ਇਹ ਖਾਲੀ ਮੇਰਾ ਸ਼ੌਕ ਨਹੀਂ ਹੈਗਾ ਇਹ ਸਾਡੇ ਸਾਰਿਆਂ ਭਰਾਵਾਂ ਦਾ ਸਾਡੀ ਸਾਰੀ ਯੂਟਿਊਬ ਵਾਲਿਆਂ ਦੀ ਫੈਮਿਲੀ ਦਾ ਸ਼ੌਕ ਆ ਤੁਸੀਂ ਜਿੰਨੇ ਵੀ ਮੇਰੇ ਭਰਾ ਵੀਰ ਮੇਰੀ ਵੀਡੀਓ ਵੇਖਦੇ ਹੋ ਮੇਰੇ ਨਾਲ ਮੁਹੱਬਤ ਕਰਦੇ ਹੋ ਜਨਾਬ ਸਾਰਾ ਤੁਹਾਡਾ ਸ਼ੌਕ ਆ ਮੇਰਾ ਨਹੀਂ ਹੈਗਾ ਤੇ ਬਹੁਤ ਸਾਰੇ ਦੋਸਤਾਂ ਨੇ ਕਮੈਂਟ ਕੀਤਾ ਅਰਸਲਾਨ ਬਈ ਸਾਨੂੰ ਵੀ ਬੱਚਾ ਚਾਹੀਏ ਐਵੇਂ ਬੱਚਾ ਚਾਹੀਏ ਮੇਰਾ ਵੀਰ ਮੈਨੂੰ ਰਿਲੈਕਸ ਹੋ ਲੈਣ ਦਿਓ ਠੀਕ ਆ ਮੈਨੂੰ ਥੋੜਾ ਜਿਹਾ ਮਾਮਲਾ ਸਿੱਧੇ ਕਰ ਲੈਣ ਦਿਓ ਕੋਈ ਮਸਲਾ ਨਹੀਂ ਮੇਰਾ ਉਹ ਵੀਰ ਜਿਹੜਾ ਨਹੀਂ ਸ਼ੌਕ ਕਰ ਸਕਦਾ ਇਨਸ਼ਾਅੱਲਾ ਤੁਹਾਡਾ ਭਰਾ ਸ਼ੌਕ ਕਰਾਏਗਾ ਮਰ ਗਏ ਨੇ ਮੈਂ ਬਰਦਾਸ਼ਤ ਕੀਤਾ ਨਾ ਇਹਨਾਂ ਨੁਕਸਾਨ ਤੇ ਕੋਈ ਗੱਲ ਨਹੀਂ ਜੇ ਮੇਰੇ ਕਿਸੇ ਭਰਾ ਦਾ ਸ਼ੌਕ ਮੇਰੇ ਥਰੂ ਹੋ ਜਾਏਗਾ ਤੇ ਇਨਸ਼ਾਅੱਲਾ ਮੈਂ ਵੀ ਬਰਦਾਸ਼ਤ ਕਰ ਲਾਂਗਾ ਕੋਈ ਨਹੀਂ ਰੌਲਾ ਦਿਲ ਮਾਰਨਾ ਚਾਹੀਦਾ ਆ ਬੰਦੇ ਦਾ ਹੌਸਲਾ ਹੋਣਾ ਚਾਹੀਦਾ ਆ ਪੈਸੇ ਨਾਲ ਚੀਜ਼ਾਂ ਦੇ ਨਾਲ ਕਦੀ ਕੋਈ ਬੰਦਾ ਨਹੀਂ ਰਜਿਆ ਅੱਲਾ ਖੈਰ ਕਰੇ ਜਨਾਬ ਤੇ ਹੁਣ ਮੈਂ ਤੁਹਾਨੂੰ ਥੋੜਾ ਜਿਹਾ ਵਾਕਿਆ ਵੀ ਦੱਸਦਾ ਹੋਇਆ ਕੀ ਸੀਗਾ ਅਸੀਂ ਤੇ ਉਧਰ ਸੀਗੇ ਜਦੋਂ ਕੁੱਤੀ ਸੂਈ ਤੁਸੀਂ ਵੀਡੀਓ 'ਚ ਪਹਿਲੇ ਵੇਖਿਆ ਹੋਣਾ ਵਾ ਉਸ ਤਰ੍ਹਾਂ ਨਹੀਂ ਆ ਕੇ ਜਨਾਬ ਇਹਨੇ ਸਾਨੂੰ ਖਬਰ ਦਿੱਤੀ ਆ ਅਸਰ ਕਿੰਨੇ ਵਜੇ ਗਿਆ ਸਵੇਰ ਤੋਂ ਇੱਥੋਂ ਮੈਂ ਸਵੇਰ ਤਕਰੀਬਨ 9:30 ਵਜੇ ਗਿਆ ਕੁੱਤਾ ਕਿੱਥੇ ਸੀਗਾ ਉਦੋਂ ਬੰਨਾ ਸੀਗਾ ਕਿ ਛੱਡਿਆ ਹੋਇਆ ਸੀਗਾ ਕੁੱਤਾ ਛੱਡਿਆ ਸੀ ਫੇਰਿਆ ਸੀ ਅੰਦਰ ਹਾਂ ਯਾਨੀ ਕਿ ਇੱਥੇ ਬਾਹਰ ਬੈਠਾ ਸੀ ਆ ਦਰਖਤਾਂ ਦੀ ਛਾਂ ਦੇ ਥੱਲੇ ਠੀਕ ਆ ਤੇ ਮੁੜ ਕੇ ਮੈਂ ਤਾਲਾ ਤੁਲਾ ਮੈਂ ਚੱਲ ਗਿਆ ਰੂਟੀਨ ਦੇ ਮੁਤਾਬਕ ਜਿੱਦਾਂ ਚਾਹੀਦਾ ਹਾਂ ਹਾਂ ਅੱਗੇ ਵੀ ਰੂਟੀਨ 'ਚ ਫਿਰਦਾ ਰਹਿੰਦਾ ਵਾ ਤੇ ਹੁਣ ਮੈਂ ਆ ਕੇ ਤਾਲਾ ਖੋਲ ਕਿੰਨੇ ਦਿਨ ਹੋ ਗਏ ਇਹਨੂੰ ਜਿਹੜਾ ਆਪਣਾ ਖੁੱਲਾ ਛੱਡ ਦਿਆਂ ਨੂੰ ਹੋਇਆ ਨਾ ਆਪਾਂ ਨੇ ਉੱਥੇ ਜਿਹੜਾ ਤੁਸੀਂ ਛੱਡ ਕੇ ਜਾਣਾ ਸਵੇਰ ਨੂੰ ਹਫਤਾ 10 ਦਿਨ ਹੋ ਗਏ ਉਹ ਤਾਂ ਇਹਨੂੰ ਮੈਂ ਕਿਹਾ ਸੀਗਾ ਕਿ ਤੂੰ ਇਹਨੂੰ ਨਾ ਛੱਡ ਦਿਆ ਕਰ ਬਰਲ ਮੈਂ ਗੱਲ ਇਹਨੂੰ ਕਹੀ ਸੀਗੀ ਕਿ ਜਦੋਂ ਆਵੇਂ ਇੱਥੇ ਬੰਨਿਆ ਕਰੀ ਕਿਉਂ ਇਹ ਕਿਸੇ ਨਾਲ ਤੰਗ ਨਹੀਂ ਸੀ ਕਰਦਾ ਕਿਸੇ ਨਾਲ ਲੜਦਾ ਨਹੀਂ ਸੀ ਹੈਗਾ ਅੱਜ ਕੋਈ ਤੇਰੇ ਜਾਣ ਤੋਂ ਪਹਿਲੇ ਕੋਈ ਜਿਹਦੀ ਗੱਲਬਾਤ ਹੋਈ ਮੈਨੂੰ ਖੁੱਲ ਕੇ ਦੱਸ ਸਾਰਾ ਕੁਝ ਸਹੀ ਦੱਸ ਕੇ ਇਹ ਉਹਨਾਂ ਬੋਲਿਆ ਲੜਿਆ ਬੰਨਿਆ ਰਾਤ ਲੜਿਆ ਕੋਈ ਐਸੀ ਚੀਜ਼ ਕਿ ਜਿਹੜੀ ਤੈਨੂੰ ਲੱਗੀ ਹੋਵੇ ਕਿ ਇਹ ਅੱਜ ਇਹ ਰੂਟੀਨ 'ਚ ਨਹੀਂ ਹੁੰਦੀ ਹੈਗੀ ਸਹੀ ਦੱਸੀ ਇਮਾਨਦਾਰੀ ਦੇ ਨਾਲ ਨਹੀਂ ਕੀ ਹੈ ਇਹ ਰਾਤ ਸਟਾਈਲਾਂ ਨਾਲ ਗੁੱਸੇ 'ਚ ਸੀ ਥੋੜਾ ਹੀ ਹੈ ਅੱਛਾ ਇਹ ਵੀ ਭੂਟਦਾ ਸੀ ਉਹਨੂੰ ਤੇ ਸਟਾਈਲਾਂ ਤੇ ਬੰਨਿਆ ਨਹੀਂ ਸੀ ਰਾਤੀ ਰਾਤੀ ਬੰਨਿਆ ਸੀ ਨਾ ਇੱਥੇ ਹਾਂ ਹਾਂ ਸਟਾਈਲਾਂ ਗੁੱਡਿਆਂ 'ਚ ਬੰਨੀ ਸੀ ਠੀਕ ਹੈ ਬਾਹਰ ਅੱਛਾ ਬਾਹਰ ਨਹੀਂ ਕੱਢੇ ਸੀ ਨਾ ਆਪਾਂ ਹਾਂ ਰਾਤੀ ਬਾਹਰ ਨਹੀਂ ਸੀ ਕੱਢੇ ਮੈਂ ਕਿਹਾ ਮੌਸਮ ਖਰਾਬ ਰਾਤੀ ਤੇ ਮੈਂ ਆਪ ਨਹੀਂ ਸੀ ਕਿਹਨੂੰ ਕਿਹਾ ਬਾਹਰ ਕਿਉਂਕਿ ਮੌਸਮ ਖਰਾਬ ਸੀ ਬੱਦਲ ਬੜੇ ਸੀਗੇ ਮੈਂ ਵੀਡੀਓ ਕੁਝ ਦੇਖੀਆਂ ਦੋਸਤੋ ਇਰਦ ਗਿਰਦ ਇਲਾਕੇ ਸਾਡੇ ਨਾਲ ਗੜੇ ਬਹੁਤ ਪੈ ਰਹੇ ਸੀਗੇ ਤੇ ਮੈਂ ਕਿਹਾ ਜਾਨਵਰ ਬਾਹਰ ਬੰਨੇ ਅੰਦਰ ਕਰਦਿਆਂ ਕਰਨਾ ਕਿਸੇ ਦੇ ਗੜੇ ਪੈ ਗਏ ਜਿਹੜੀ ਚਮੜੀ ਹੈ ਸਾਰੀ ਉਧੜ ਜਾਣੀ ਹੈਗੀ ਆ ਅੱਛਾ ਜੀ ਦੋਸਤੋ ਤੇ ਦੇਖੋ ਅਸਾ ਦੇ ਨੂੰ ਜਨਾਬ ਖਾਣਾ ਛਾਣਾ ਖਲਾਉਂਦਾ ਤੇ ਇਹਦੇ ਨਾਲ ਕਿੰਨੀ ਅਟੈਚ ਹੋ ਗਈ ਉਹਨੇ ਦੇਖੋ ਨਾ ਪੈਰਾਂ ਦੇ ਦੰਦੀਆਂ ਵੱਢ ਕੇ ਤੇ ਉਹਦੇ ਨਾਲ ਹੁਣ ਖੇਲ ਰਹੀ ਹੈ ਨੂੰ ਇੱਕ ਤੋਂ ਦੋ ਪੈਕਟ ਕਰ ਦਿੱਤੇ ਹੁਣ ਇਹਦੇ ਇੱਕ ਟਾਈਮ ਦੇ ਨਾ ਬਬਲੀ ਆਜਾ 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 ਇਹਨੂੰ ਖਿਲਾ ਕੇ ਤੇ ਜਨਾਬ ਫਿਰ ਜਾਂਦੇ ਆ ਘਰ ਹੁਣ ਖੁਸ਼ੀ ਤੇ ਕਿਸੇ ਦਾ ਜਾਣ ਦਾ ਕੰਮ ਕੀ ਕਰ ਸਕਦੇ ਆ ਦੋਸਤੋ ਦੁਨੀਆਦਾਰੀ ਇਹਦਾ ਹੀ ਨਾਂ ਆ ਜੀ ਕੰਫਰਟ ਡਨ ਹੈਗਾ ਹੋਮਿਓਪੈਥਿਕ ਦਾ ਜਨਾਬ ਤੇ ਮੈਂ ਮਰੀਜ਼ਾਂ ਨੂੰ ਵੀ ਬੜਾ ਇਸਤੇਮਾਲ ਕਰਾਇਆ ਤੇ ਇਹਨਾਂ ਨੂੰ ਵੀ ਹੁਣ ਮੈਂ ਕਰਾਉਣਾ ਵੱਡੀ ਪੈਕਿੰਗ ਦੇ ਵਿੱਚ ਆ ਤੇ ਥੋੜ੍ਹਾ ਸਸਤਾ ਮਿਲਦਾ ਹੈਗਾ ਪਾ ਇਹਦੇ ਵਿੱਚ ਤੁਹਾਨੂੰ ਦੱਸਾਂ ਕਿੱਦਾਂ ਬਣਾਉਣਾ ਫਿਰ ਦਿਨ 'ਚ ਇੱਕ ਦਫਾ ਵੀ ਪਾਉਣਾ ਉਹ ਪਾਲੇ ਉਹ ਸਰੀਲੈਕ ਪਾ ਇਹ ਜੀ ਦੋਸਤੋ ਇੱਕ ਸਾਸ਼ੇ ਸਰੀਲੈਕ ਦਾ ਆਰਾਮ ਨਾਲ ਆਰਾਮ ਨਾਲ ਪੱਖਾ ਬਹੁਤ ਜੀ ਦੋਸਤੋ ਇੱਕ ਸਾਸ਼ੇ ਹੋ ਗਿਆ ਤੇ ਮਾਸ਼ਾਅੱਲਾ ਹੁਣ ਇੱਕ ਤੋਂ ਦੋ ਕਰ ਦਿੱਤੇ ਨੇ ਕਿਉਂਕਿ ਇਹਦੀ ਖੁਰਾਕ ਹੁਣ ਸਹੀ ਖਾਣ ਲੱਗ ਪਈ ਇਹਨੂੰ ਪਤਾ ਲੱਗ ਗਿਆ ਖਾਣ ਦਾ ਹੋਰ ਨਹੀਂ ਭਰ ਕੇ ਨਹੀਂ ਪਾਉਣਾ ਥੋੜ੍ਹਾ ਕਰ ਬੱਚੀ ਬਸ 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 ਹਾਂ ਥੋੜ੍ਹਾ ਐਂ ਜਿਵੇਂ ਆਟੇ ਦੇ ਉੱਤੇ ਵੱਜਦਾ ਤੇਲ ਵੱਜਦਾ ਜਿਵੇਂ ਹਾਂ ਇੱਦਾਂ ਘੁਮਾ ਕੇ ਬਸ ਬਸ ਠੀਕ ਆ ਬਹੁਤ ਇੰਨਾ ਸਮੇਂ ਲੱਗ ਗਈ ਨਾ ਹੁਣ ਸਟਾਨਿਕ ਮੇਦੇ ਜਿਗਰ ਵਾਸਤੇ ਹੁੰਦਾ ਵਾ ਹੋਮਿਓਪੈਥਿਕ ਵਾਸਤੇ ਹੋਮਿਓਪੈਥਿਕ ਦਾ ਹੈਗਾ ਸੀਰਪ ਤੇ ਇਸਤੇਮਾਲ ਹੁੰਦਾ ਜ਼ਿਆਦਾ ਇਹ ਆਪਣਾ ਨਾ ਭੁੱਖ ਸੁੱਖ ਵਧਾਉਣ ਵਾਸਤੇ ਦੇਖੋ ਆਇਰਨ ਦੀ ਕਮੀ ਨੂੰ ਵੀ ਪੂਰਾ ਕਰਦਾ ਜੇ ਠੀਕ ਹੈ ਆਹ ਸੁਸਤੀ ਸੁਸਤੀ ਵੀ ਇਹਦੇ ਨਾਲ ਖਤਮ ਹੋ ਜਾਂਦੀ ਹੈ ਸਸਤਾ ਹੀ ਹੈ ਕੋਈ ਮਹਿੰਗਾ ਨਹੀਂ ਹੈਗਾ ਪਾਉਣ ਦੇ ਵਿੱਚ 450 ml ਕਾਫੀ ਟਾਈਮ ਨਿਕਲ ਜਾਂਦਾ ਇਹਦੇ ਨਾਲ ਦੋਸਤੋ ਤੇ ਆਹ ਵੇਖੋ ਜਨਾਬ ਤਿਆਰ ਹੋ ਰਿਹਾ ਜੇ ਤੇ ਇਹ ਵੀ ਜਿਹੜੀ ਹੈਗੀ ਹੈ ਮਸਤੀਆਂ ਮਾਰਨ ਲੱਗੀ ਹੋਈ ਹੈ ਇਹਨੂੰ ਵਿੱਚ ਬਬਲੀ ਤੇ ਇਹ ਵੇਖੋ ਜਨਾਬ ਮਾਸ਼ਾਅੱਲਾ ਜੀ ਹੁਣ ਖਾ ਰਹੀ ਹੈ ਠੀਕ ਹੈ ਤੇ ਖੁਰਾਕ ਅੱਲਾ ਦੇ ਕਮ ਲੱਗੇ ਨੇ ਇਹਦੀ ਮਾਸ਼ਾਅੱਲਾ ਤਕੜੀ ਹੋ ਗਈ ਹੈ ਤੇ ਹੁਣ ਇਹਨੂੰ 2 ਸਾਸ਼ੇ ਪਾਇਆ ਕਰਾਂਗੇ ਸਾਸ਼ੇ ਕੀ ਹੁਣ ਮੈਂ ਡੱਬਾ ਹੀ ਲੈ ਕੇ ਆਉਣਾ ਵੱਡਾ ਸਾਸ਼ੇ ਦਾ ਜੇ ਹਿਸਾਬ ਲੱਗਦਾ 25 ਗ੍ਰਾਮ ਆ ਤੇ ਅਸੀਂ 50 ਗ੍ਰਾਮ ਪਾ ਲਿਆ ਕਰਾਂਗੇ ਥੋੜ੍ਹਾ ਵੱਡਾ ਡੱਬਾ ਲੈ ਦੇਖੋ ਮਾਸ਼ਾਅੱਲਾ ਖਾ ਰਹੀ ਹੈ ਜੀ ਤੇ ਇੱਕ ਦੋਸਤ ਨੇ ਮੈਨੂੰ ਸਵਾਲ ਵੀ ਕੀਤਾ ਸੀਗਾ ਕਿ ਅਰਸਲਾਨ ਬਾਈ ਕਿ ਬੋਲੇ ਡੋਗ ਦੂਸਰੇ ਡੋਗ ਨਾਲੋਂ ਜ਼ਿਆਦਾ ਖਾਂਦੇ ਆ ਤੇ ਕਿਉਂਕਿ ਲਾਰਜ ਬਰੀਡ ਹੁੰਦੀ ਹੈ ਥੋੜ੍ਹੀ ਜਿਹੀ ਇਸ ਕਰਕੇ ਇਹਨਾਂ ਦੀ ਖੁਰਾਕ ਵੀ ਉਹਨਾਂ ਨਾਲੋਂ ਜ਼ਿਆਦਾ ਹੁੰਦੀ ਹੈ ਤਾਂ ਅੱਛੀ ਹੁੰਦੀ ਹੈ ਤੇ ਅੱਲਾ ਖੈਰ ਕਰੇਗਾ ਦੋਸਤੋ ਤੇ ਅੱਜ ਦੇ ਵਾਕਿਆ ਦਾ ਜੋ ਮੇਰੇ ਰੱਬ ਨੂੰ ਮਨਜ਼ੂਰ ਸੀਗਾ ਉਹੀ ਹੋਣਾ ਸੀਗਾ ਬਹਰਾਲ ਕੀ ਕਰ ਸਕਦੇ ਸੀਗੇ ਕਿਉਂਕਿ ਤੁਸੀਂ ਵੇਖ ਕੇ ਸਿਰਫ ਅਫਸੋਸ ਕਰ ਸਕਦੇ ਇਹਨੇ ਰੱਖਿਆ ਹੋਵੇ ਜਿਹਨੇ ਲਿਆਂਦਾ ਹੋਵੇ ਉਹਨੂੰ ਪਤਾ ਹੁੰਦਾ ਕਿ ਜਨਾਬ ਉਹਦੇ ਵਾਸਤੇ ਉਹ ਕੀ ਸੀਗਾ ਤੇ ਚੱਲੇ ਜਨਾਬ ਅੱਲਾ ਖੈਰ ਕਰੇ ਹੁਣ ਘਰ ਜਾਣਾ ਜਾ ਕੇ ਵੀਡੀਓ ਅਪਲੋਡ ਕਰਦਾ ਦੁਆਵਾਂ 'ਚ ਯਾਦ ਰੱਖਿਓ ਫਿਰ ਤੇ ਆਈ ਹੋਪ ਕਿ ਇਨਸ਼ਾਅੱਲਾ ਆਉਣ ਵਾਲੇ ਦਿਨ ਸਾਡੇ ਵਾਸਤੇ ਸ਼ੌਕੀਨ ਦੋਸਤਾਂ ਵਾਸਤੇ ਅੱਛੇ ਹੋਣਗੇ ਇਨਸ਼ਾਅੱਲਾ ਤਾਲਾ ਸਾਡਾ ਨਿਜ਼ਾਮ ਬਣਾਉਣ ਲੱਗੇ ਹਾਂ ਅਤੇ ਕਮਰਾ ਸ਼ਮਰਾ ਸਟਾਰਟ ਕਰਨ ਲੱਗੇ ਹਾਂ ਅੱਲਾ ਬਾਗ ਇਹਦੇ ਵਿੱਚ ਬਰਕਤ ਦੇਗਾ ਇਨਸ਼ਾਅੱਲਾ ਤਾਲਾ ਜਾਨਵਰਾਂ ਦੀ ਤੰਦਰੁਸਤ